ਹਾਂਜੀ ਜੀ, ਕੁਇਕ ਮਾਰਕੀਟ ਅਪਡੇਟ, ਵੀਕਲੀ ਅਪਡੇਟ ਕਿ ਮਾਰਕੀਟ 'ਚ ਕੀ ਚੱਲ ਰਿਹਾ, ਵਾਟ ਵੀ ਆਰ ਐਕਸਪੈਕਟਿੰਗ ਨੈਕਸਟ ਵੀਕ। ਇੱਕ ਤਾਂ ਬਿਗ ਨੈਰੇਟਿਵ ਜਿਹੜਾ ਇਸ ਵੇਲੇ ਚੱਲ ਰਿਹਾ ਪਿਛਲੇ 1 ਸਾਲ ਤੋਂ, ਰਿਸੈਸ਼ਨ ਲਾਸਟ ਕੁਆਟਰ ਆਫ 2022 ਆ ਰਿਹਾ ਜਾਂ ਫਸਟ ਕੁਆਟਰ ਆਫ 2023 'ਚ ਆ ਰਿਹਾ, ਸੈਕਿੰਡ ਕੁਆਟਰ 'ਚ ਆ ਰਿਹਾ। ਉਹਦੇ ਨਾਲ ਕੀ ਹੈ ਕਿ ਲੋਟ ਆਫ ਟ੍ਰੇਡਰਸ ਆਰ ਟਰਾਈਂਗ ਟੂ ਸ਼ਾਰਟ ਦਾ ਮਾਰਕੀਟ, ਤੇ ਡੈਫੀਨੇਟਲੀ ਦੇ ਆਰ ਲੂਜ਼ਿੰਗ ਮਨੀ ਇਫ ਯੂ ਆਰ ਟਰਾਈਂਗ ਟੂ ਸ਼ਾਰਟ ਦਾ ਮਾਰਕੀਟ। ਠੀਕ ਹੈ ਜੀ। ਸੋ ਯੂਜਲੀ ਸਟਿਕ ਟੂ ਦਾ ਟ੍ਰੈਂਡ। ਮਾਰਕੀਟ 'ਚ ਟ੍ਰੈਂਡ ਚੇਂਜ ਹੋ ਗਿਆ ਸੀ ਅਕਤੂਬਰ 'ਚ। ਇਫ ਯੂ ਸੀ ਹੇਅਰ ਦਿਸ ਬਿਗ ਕੈਂਡਲ, ਉਸ ਤੋਂ ਬਾਅਦ ਮਾਰਕੀਟ ਇਜ਼ ਇਨ ਅਪ ਟ੍ਰੈਂਡ। So what we can see here, there is a unfilled gap here, the market ਇਹਨੂੰ ਫਿਲ ਕਰਨ ਜ਼ਰੂਰ ਜਾਊਗੀ। so far it's at resistance level, ਤੇ ਇੱਥੇ ਮਾਰਕੀਟ ਹੁਣ ਪੁੱਲ ਬੈਕ ਕਰ ਰਹੀ ਹੈ ਜਾਂ ਸਾਈਡਵੇਜ਼ ਜਾਊਗੀ, ਤੇ you have to be cautious ਜੇ ਤੁਸੀਂ ਸਵਿੰਗ ਟ੍ਰੇਡਿੰਗ ਕਰ ਰਹੇ ਹੋ। ਐਂਡ ਮੈਂ ਪਰਸਨਲੀ ਸਵਿੰਗ ਟ੍ਰੇਡਿੰਗ ਕਰਦਾ, ਜਿਸ 'ਚ ਮੈਂ 3 to 5 days ਅਪ ਟੂ ਕਪਲ ਆਫ ਵੀਕਸ ਮੈਂ ਪੋਜੀਸ਼ਨ ਹੋਲਡ ਕਰਦਾ। ਉਹਦੇ ਨਾਲ ਕੀ ਹੈ, ਇਟਸ ਈਜ਼ੀਅਰ ਟੂ ਪ੍ਰੈਡਿਕਟ ਦ ਮੂਵ ਆਫ ਦ ਮਾਰਕੀਟ ਕਿ ਅਗਲੇ ਕੁਝ ਦਿਨਾਂ 'ਚ ਕੀ ਹੋਣ ਵਾਲਾ, ਅਗਲੇ ਕੁਝ ਦਿਨਾਂ 'ਚ ਕਿਹੜੀ ਨਿਊਜ਼ ਆ ਰਹੀ ਹੈ, ਕਿਹੜੇ ਸੈਂਟੀਮੈਂਟ ਹੈ, ਕਿਹੜੀ ਚੀਜ਼ ਨਾਲ ਮਾਰਕੀਟ ਇਫੈਕਟ ਹੋਊਗੀ। ਪੋਜੀਸ਼ਨਲ ਟ੍ਰੇਡਿੰਗ ਵਰਕ ਨਹੀਂ ਕਰਨੀ। ਜਿਵੇਂ ਕੋਵਿਡ ਦੇ ਟਾਈਮ 'ਤੇ ਪੋਜੀਸ਼ਨਲ ਟ੍ਰੇਡਿੰਗ ਬਹੁਤ ਵਧੀਆ ਚੱਲ ਰਹੀ ਸੀ, ਤੁਸੀਂ ਪੂਰੇ ਸਾਲ 1.5 ਸਾਲ ਹੋਲਡ ਕੀਤੀ ਹੁੰਦੀਆਂ ਪੋਜੀਸ਼ਨਾਂ, ਯੂ ਵੁੱਡ ਹੈਵ ਮੇਡ ਲੋਟ ਆਫ ਮਨੀ ਦੇਰ। ਠੀਕ ਹੈ ਜੀ, ਕਿਉਂਕਿ ਉਦੋਂ ਇਨਫਲੇਸ਼ਨ ਸੀ, ਫੋਮੋ ਸੀ ਲੋਕਾਂ 'ਚ, ਐਵਰੀ ਵਨ ਵਾਸ ਬਾਇੰਗ, ਪ੍ਰੋਪਰਟੀ ਸੈਕਟਰ ਵਾਸ ਹੌਟ, ਸਭ ਕੁਛ, ਐਵਰੀਥਿੰਗ ਵੈਂਟ ਅਪ। ਬਟ ਹੁਣ ਮਾਰਕੀਟ ਸੇਮ ਨਹੀਂ ਹੈਗੀ। ਤੇ this ਇਹ ਲੈਗ 'ਚ I had really good positive trades। ਲਾਸਟ 3-4 ਦਿਨਾਂ ਤੋਂ ਕੁਛ ਟ੍ਰੇਡ ਸਟਰਗਲ ਕਰ ਰਹੇ ਨੇ, ਬਟ ਸੇਮ ਬਿਕੋਜ਼ ਇਟਸ ਐਟ ਰੈਜ਼ਿਸਟੈਂਸ ਲੈਵਲ। ਤੇ ਇੱਥੇ ਮਾਰਕੀਟ ਹੁਣ ਸ਼ੇਕ ਆਊਟ ਕਰਕੇ ਬ੍ਰੇਕਆਊਟ ਵੀ ਹੋ ਸਕਦੀ ਆ, ਤਾਂ ਫੇਕ ਬ੍ਰੇਕਆਊਟ ਵੀ ਹੋ ਸਕਦਾ, ਮਾਰਕੀਟ ਥੱਲੇ ਵੀ ਆ ਸਕਦੀ ਆ। ਲਾਈਕ ਦ ਮੇਨ ਸਟ੍ਰੀਮ ਨਿਊਜ਼ ਇਜ਼ ਟਾਕਿੰਗ ਅਬਾਊਟ ਰਿਸੈਸ਼ਨ, ਤੇ ਲੋਟ ਆਫ ਬੇਰਿਸ਼ ਸੈਂਟੀਮੈਂਟ ਆ ਰਿਹਾ। ਸੋ ਮਾਈ ਸੈਲਫ, ਮੈਂ 30 to 50% ਆਫ ਮਾਈ ਅਕਾਊਂਟ ਆਮ ਟੇਕਿੰਗ ਪੋਜੀਸ਼ਨਸ। ਠੀਕ ਹੈ ਜੀ, ਮੈਂ 100% ਅਕਾਊਂਟ ਦੀ ਇਸ ਵੇਲੇ ਨਹੀਂ ਪੋਜੀਸ਼ਨ ਲੈ ਰਿਹਾ। ਆਈ ਵਾਂਟ ਅ ਹੈਲਦੀ ਪੁੱਲ ਬੈਕ, ਤੇ ਉਸ ਤੋਂ ਬਾਅਦ ਜੇ ਅਪ ਟ੍ਰੈਂਡ ਬਣੂਗਾ ਦੈਨ ਆਈ ਵਿਲ ਗੋ ਇਨ 100%। that's how you trade। and if you look at weekly chart, it's quite clear ਹੈ ਨਾ ਕਿ ਆ ਵੇਖੋ ਤੁਸੀਂ, 1 ਵੀਕ, 2 ਵੀਕ, 3 ਵੀਕ, 4 ਵੀਕ ਤੇ 5 ਵੀਕਸ ਮਾਰਕੀਟ ਹੈਜ਼ ਬੀਨ ਅਪ। 1 ਵੀਕ ਹੁਣ ਸਾਈਡਵੇਜ਼ ਆ, ਤੇ ਇੱਥੇ ਹੁਣ ਵੇਖਣਾ ਕਿ ਬ੍ਰੇਕਆਊਟ ਹੁੰਦਾ ਕਿ ਨਹੀਂ, ਬਟ ਹੋਲਡ ਔਨ। ਤੁਸੀਂ ਜ਼ਿਆਦਾ ਪੋਜੀਸ਼ਨ ਨਾ ਬਾਏ ਕਰਿਓ, ਬਿਕੋਜ਼ ਯੂ ਕੈਨ ਹੈਵ ਲੋਟ ਆਫ ਸਟਾਪਸ। ਤੇ ਸਪੈਸ਼ਲੀ ਆ ਜਿਹੜੀ ਕੈਂਡਲ ਵੇਖੋ, the size of the candle tells you ਕਿ ਇੱਥੇ ਵੀਕਨੈਸ ਹੈਗੀ ਸੀ, but it went up। I think because ਇਹ ਟਾਈਮ ਸੀ ਜਦੋਂ ਫੈਡ ਨੇ ਸ਼ਾਇਦ ਕਿਹਾ ਸੀ ਇੰਟਰਸਟ ਰੇਟ ਨਹੀਂ ਵਧਾਉਣਾ, ਤੇ ਉਸ ਤੋਂ ਪਹਿਲਾਂ ਬੈਂਕਿੰਗ ਦੀ ਨਿਊਜ਼ ਸੀਗੀ ਕਿ ਬੈਂਕ ਪਤਾ ਨਹੀਂ ਬੈਂਕਰਪਟ ਹੋ ਚੱਲੇ। ਕੁਛ ਵੀ ਨੈਗੇਟਿਵ ਨਿਊਜ਼ ਆਉਂਦੀ ਆ, ਪੀਪਲ ਸ਼ਾਰਟ, ਯੂ ਮੇਕ ਸ਼ਾਰਟ, ਯੂ ਕੈਨ ਮੇਕ ਮਨੀ ਵਾਈਲ ਸ਼ਾਰਟਿੰਗ ਐਜ਼ ਵੈਲ। ਬਟ ਜੇ ਤੁਸੀਂ ਇੰਡੀਵਿਜੂਅਲ ਸਟਾਕਸ ਵੇਖੋ, ਦੇ ਆਲ ਬੀਨ ਗੋਇੰਗ ਅਪ। ਲੈਟਸ ਸੇ ਫੇਸਬੁੱਕ, ਹੁਣ ਤੁਸੀਂ ਸ਼ਾਰਟ ਕਰੋਗੇ, ਯੂ ਵੁਡਨਟ ਹੈਵ ਮੇਡ ਦੈਟ ਮਚ ਮਨੀ, ਕਿਤੇ ਇੱਥੇ ਸ਼ਾਰਟ ਕਰੋਗੇ ਨਹੀਂ ਬਣਿਆ ਪੈਸੇ। ਸੇਮ ਵਿਦ ਐਪਲ, ਰਾਈਟ, ਸੇਮ ਵਿਦ ਮਾਈਕਰੋਸੌਫਟ। look, they all been in uptrend। I'm not a short bias trader, ਮੈਂ mostly long ਹੀ ਕਰਦਾ trades, ਕਿਉਂਕਿ 70 to 80% of the time in the long term market will be a bull market। bearish market very short term ਲਈ ਆਉਂਦੀ ਹੈ, ਨਾਲੇ ਇਹ bearish market ਨੂੰ ਹੁਣ ਬਹੁਤ ਟਾਈਮ ਹੋ ਗਿਆ, since ਦਸੰਬਰ ਜਾਂ ਯੂ ਕੈਨ ਸੇ ਨਵੰਬਰ ਤੋਂ ਡਾਊਨ ਟ੍ਰੈਂਡ 'ਚ ਆ। ਇਹ ਟ੍ਰਿਪਲ ਕਿਊ ਦਾ ਚਾਰਟ ਸੇਮ, ਇਟ ਹੈਡ ਅ ਬ੍ਰੇਕਆਊਟ, ਤੇ ਆਈ ਥਿੰਕ ਇਹ ਗੈਪ ਹਾਲੇ ਫਿਲ ਨਹੀਂ ਹੋਇਆ, ਸਾਈਡਵੇਜ਼ ਆ। ਲੈਟਸ ਸੀ, ਇਹ ਪ੍ਰੀਵੀਅਸ ਹਾਈ ਵੀ ਟੱਚ ਕਰ ਸਕਦੀ ਆ। ਐਂਡ ਆਫ ਦਾ ਡੇ ਇਫ ਯੂ ਲੁੱਕ ਐਟ ਦ ਮਾਰਕੀਟ ਸਟਰਕਚਰ, ਕੁਛ ਵੀ ਵੇਖ ਲਓ, ਈਵਨ ਬਿਟਕੋਇਨ ਵੇਖ ਲਓ, what has happened, everything went up together। ਠੀਕ ਹੈ ਜੀ, ਤੁਸੀਂ ਕੁਛ ਵੀ ਬਾਏ ਕਰ ਰਹੇ ਹੋ, ਇਟਸ ਗੋਇੰਗ ਅਪ। ਨਾਓ ਹੁਣ ਪਿਛਲੇ ਵੀਕ ਤੋਂ ਸੈਲ ਆਫ ਸ਼ੁਰੂ ਹੋਇਆ,
ਤੇ ਇੱਥੇ ਕੌਸ਼ੀਅਸ ਰਹਿਣ ਵਾਲਾ, ਸਪੈਸ਼ਲੀ ਕ੍ਰਿਪਟੋ 'ਚ ਥੋੜ੍ਹਾ ਜਿਹਾ ਬਿਗਰ ਪੁੱਲ ਬੈਕ ਆਇਆ ਕੰਪੇਅਰ ਟੂ ਸਟਾਕਸ, ਬਟ ਕ੍ਰਿਪਟੋ ਮੂਵ ਪਰਸੈਂਟੇਜ ਵੀ ਬਿਗ ਹੀ ਆਉਂਦੇ ਆ ਉੱਪਰ ਨੂੰ ਵੀ। ਤੇ ਸੇਮ ਵਿਦ ਇਥੇਰੀਅਮ, ਬਿਗ ਪੁੱਲ ਬੈਕ ਸੀਮਸ ਲਾਈਕ ਅ ਫੇਕ ਬ੍ਰੇਕਆਊਟ। ਆ ਪਿਵਟ ਸੀਗਾ, ਇਟ ਵੈਂਟ ਅਪ, ਇਥੇਰੀਅਮ ਹੈਡ ਅ ਬਿਗ ਪੁੱਲ ਬੈਕ, ਰਾਈਟ। ਫੇਕ ਆਊਟ ਹੋਇਆ, ਬੀ ਕੌਸ਼ੀਅਸ। ਜੇ ਤੁਸੀਂ ਗੁੱਡ ਰਿਟਰਨ ਲਿਆਉਣਾ ਚਾਹੁੰਦੇ ਹੋ, ਦ ਬੈਸਟ ਇਜ਼ ਕਿ ਤੁਸੀਂ get in and out in few days, make money, hold on to your profits, wait for an opportunity। ਠੀਕ ਹੈ ਜੀ, ਤੁਹਾਨੂੰ ਸਾਲ 'ਚ ਬਹੁਤ ਜ਼ਿਆਦਾ ਟਰੇਡ ਲੈਣ ਦੀ ਲੋੜ ਨਹੀਂ ਹੈਗੀ, ਅਤੇ ਸਾਲ 'ਚ 365 ਦਿਨ ਵੀ ਤੁਹਾਨੂੰ ਮਾਰਕੀਟ ਦੇ ਵਿੱਚ ਰਹਿਣ ਦੀ ਲੋੜ ਨਹੀਂ ਹੈਗੀ ਟੂ ਮੇਕ ਮਨੀ। ਕੁਛ ਮਹੀਨੇ ਤੁਸੀਂ ਮੇ ਬੀ ਯੂ ਟੇਕ ਵੈਰੀ ਸਮੋਲ ਪੋਜੀਸ਼ਨਸ, ਅਤੇ ਸੋ ਫਾਰ ਮਾਰਕੀਟ ਥੋੜ੍ਹੀ ਜਿਹੀ ਬੇਰਿਸ਼ ਸੈਂਟੀਮੈਂਟ ਹੋ ਰਿਹਾ, ਬਟ ਦ ਟਰੈਂਡ ਇਜ਼ ਅਪ, ਸੋ ਇਟਸ 50-50 ਚਾਂਸ ਕਿ ਹੁਣ ਮਾਰਕੀਟ ਕਿੱਥੇ ਜਾਊ। ਬਟ ਮੈਂ ਲੌਂਗ ਆ, ਕੁਛ ਪੋਜੀਸ਼ਨ ਮੇਰੇ ਕੋਲ ਹੈਗੀਆਂ ਨੇ ਜਿਹੜੀਆਂ ਲੌਂਗ ਨੇ। ਲਾਈਕ ਆਈ ਸੈਡ ਕਿ ਮੈਂ 30-50% ਆਫ ਮਾਈ ਅਕਾਊਂਟ ਇਜ਼ ਇਨ ਸਮ ਸਟਾਕਸ, ਅਤੇ ਲੈਟਸ ਸੀ ਕਿਵੇਂ ਪਰਫੋਰਮ ਕਰਦੇ ਓਵਰ ਟਾਈਮ। ਅਪਾਰਟ ਫਰੋਮ ਦੈਟ, ਜੇ ਤੁਸੀਂ ਵੇਖੋ ਆਇਲ ਮੈਂ ਸ਼ਾਰਟ ਕੀਤਾ ਸੀ ਰਾਈਟ ਹੇਅਰ, ਬਿਕੋਜ਼ ਆਇਲ ਗੈਪਡ ਅਪ ਔਨ ਨਿਊਜ਼ ਕਿ ਉਹਨਾਂ ਨੇ ਪ੍ਰੋਡਕਸ਼ਨ ਕੱਟ ਕਰਤੀ ਹੈ ਆਈ ਥਿੰਕ ਸਾਊਥ ਈਸਟ 'ਚ, ਅਤੇ ਆਈ ਸ਼ਾਰਟਿਡ ਹੇਅਰ, ਮੇਰਾ ਸਟਾਪ ਲੋਸ ਇੱਥੇ ਹੈਗਾ ਸੀ, ਅਤੇ ਫਰਾਈਡੇ ਨੂੰ ਮੈਂ ਪੋਜੀਸ਼ਨ ਕਲੋਜ਼ ਕਰ ਲਈ। I still should have waited for this gap closure। ਆ ਜਿਹੜਾ ਗੈਪ ਹੈਗਾ ਵੇਖੋ ਫਿਲ ਹੋ ਰਿਹਾ, ਥੱਲੇ ਆ ਰਿਹਾ, ਅਤੇ ਮੋਸਟ ਲਾਈਕਲੀ ਇਹ ਫਿਲ ਕਰੂਗਾ। ਬਟ ਮੈਂ ਫਰਾਈਡੇ ਆਈ ਜਸਟ ਗੋਟ ਆਊਟ ਆਫ ਥੀਸ ਪੋਜੀਸ਼ਨਸ, ਵਾਜ਼ ਅ ਗੁੱਡ ਪ੍ਰੋਫਿਟ। ਐਂਡ ਗੋਲਡ ਵੇਖੋ ਤੁਸੀਂ, you see, ਤੁਸੀਂ ਆਪੇ ਵੇਖੋ, ਸਿੰਸ ਨਵੰਬਰ ਐਵਰੀਥਿੰਗ ਇਜ਼ ਇਨ ਅਪ ਟ੍ਰੈਂਡ। ਤੇ ਜਦੋਂ ਮਾਰਕੀਟ ਥੱਲੇ ਆਊਗੀ ਉਦੋਂ ਵੀ ਸਾਰੇ ਇਕੱਠੇ ਥੱਲੇ ਆਉਣਗੇ, ਕਿਉਂਕਿ ਮਾਰਕੀਟ ਇਜ਼ ਅਲਾਈਨਡ ਟੂਗੈਦਰ। ਜਦੋਂ ਮਾਰਕੀਟ 'ਚ ਕੋਈ ਸੈਂਟੀਮੈਂਟ ਜਾਂ ਕੋਈ ਬਿਗ ਨਿਊਜ਼ ਨਹੀਂ ਹੁੰਦੀ, ਉਦੋਂ ਮਾਰਕੀਟ ਆਪਣੇ ਅਕੋਰਡਿੰਗਲੀ, ਸਾਰੇ ਐਸਟ ਕਲਾਸ ਆਪਣੇ ਅਕੋਰਡਿੰਗਲੀ ਚੱਲ ਰਹੇ ਹੁੰਦੇ ਆ। ਬਟ ਜਦੋਂ ਮਾਰਕੀਟ 'ਚ ਬਿਗ ਨਿਊਜ਼ ਹੁੰਦੀ ਹੈ, ਲਾਈਕ ਰਾਈਟ ਨਾਓ ਇਟਸ ਅਬਾਊਟ ਰਿਸੈਸ਼ਨ, ਇਨਫਲੇਸ਼ਨ, ਬੈਂਕਸ ਦੀ ਜਿਹੜਾ ਪ੍ਰੋਬਲਮ ਆਈ ਸੀ ਸਿਲੀਕੋਨ ਵੈਲੀ ਬੈਂਕ, ਜਿਹੜੀ ਫੰਡਸ ਦੀ ਪ੍ਰੋਬਲਮ ਆਈ ਉਹਨਾਂ ਦੀ, ਉਹਦੇ ਨਾਲ ਬੈਂਕਿੰਗ ਸੈਕਟਰ ਬਹੁਤ ਵੀਕ ਸ਼ੋ ਹੋ ਰਿਹਾ, ਲੋਕਾਂ ਨੇ ਫੰਡਸ ਬਹੁਤ ਪੁੱਲ ਆਊਟ ਕੀਤੇ। ਅਤੇ ਦੇਰ ਆਰ ਲੋਟ ਆਫ ਬਿਗ ਨਿਊਜ਼, ਬਟ ਟਰੇਡਿੰਗ 'ਚ ਤੁਸੀਂ ਟਰਾਈ ਟੂ ਸਟਿਕ ਟੂ ਦਾ ਟਰੈਂਡ, ਕੀ ਤੁਹਾਨੂੰ ਮਾਰਕੀਟ 'ਚ ਦਿਖ ਰਿਹਾ। ਠੀਕ ਹੈ ਜੀ, ਹਾਂਜੀ। ਹੁਣ ਡੈਫੀਨੇਟਲੀ ਜਦੋਂ ਮਾਰਕੀਟ ਪੁੱਲ ਬੈਕ ਹੋਊਗੀ, ਹੁਣ ਮੈਂ ਇੱਥੇ ਲੌਂਗ ਹੈ ਮੋਸਟ ਆਫ ਦਾ ਟਰੇਡਸ, ਮੋਸਟ ਆਫ ਮਾਈ ਪੋਜੀਸ਼ਨਸ ਆਰ ਲੌਂਗ। ਠੀਕ ਹੈ ਜੀ, ਹੁਣ ਠੀਕ ਹੈ, ਆਈ ਵਿਲ ਹੈਵ ਲੋਸਿਸ, ਇੱਥੇ ਲੋਸਿਸ ਜ਼ਰੂਰ ਹੋਣਗੇ, ਬਟ ਦੈਟਸ ਪਾਰਟ ਆਫ ਦਾ ਗੇਮ। I can't win, no one can win 100% of the time। ਠੀਕ ਹੈ ਜੀ, ਮੇਰੀ ਵਿਨ ਰੇਸ਼ੋ ਅਰਾਊਂਡ 60% ਹੈ, ਕਈ ਵਾਰ 65 ਹੋ ਜਾਂਦੀ ਹੈ, ਬਟ ਸਪੈਸ਼ਲੀ ਜਦੋਂ ਬੇਰਿਸ਼ ਮਾਰਕੀਟ ਹੈ ਉਦੋਂ ਵਿਨ ਰੇਸ਼ੋ ਘੱਟ ਜਾਂਦੀ ਹੈ, ਬਟ ਆਈ ਸਟਿਲ ਸਟੇ ਪ੍ਰੋਫਿਟੇਬਲ। ਆ ਕੋਈ ਆ ਕੈਂਡਲ 'ਤੇ ਜਦੋਂ ਮੂਵ ਆਇਆ, ਈਵਨ ਇਟਸ ਇਨ ਦਾ ਡਾਊਨ ਟ੍ਰੈਂਡ, ਦੇਰ ਹੈਜ਼ ਬੀਨ ਸੋ ਮੈਨੀ ਅਪਵਰਡ ਮੂਵਸ ਜਿਸ 'ਚ ਪੈਸੇ ਬਣੇ, ਅਤੇ ਓਬਵੀਅਸਲੀ ਲੂਜ਼ ਵੀ ਹੋਏ, hoping for market will go up, but always check for moving averages as well। ਇੱਥੇ moving average cross ਕਰ ਗਈਆਂ ਥੱਲੇ, until they cross back up it's hard to say it's in uptrend, but currently moving averages are up, so it's still in uptrend short term, right। All I can say कि next few days resistance is there, be careful, don't go 100%, wait for some sort of reaction at these main levels, just wait for it, see कि breakout ਹੁੰਦਾ ਕਿੰਨਾ strong ਹੁੰਦਾ, then have a pullback, market starts going up, make another leg, we'll get in। ਸੋ ਕਈ ਸਟਾਕਸ ਨੇ ਮਾਰਕੀਟ 'ਚ ਜਿਹੜੇ ਇੰਡੀਪੈਂਡੈਂਟ ਨੇ, ਬਹੁਤ ਵਧੀਆ ਪਰਫੋਰਮ ਕਰ ਰਹੇ ਨੇ, ਅਤੇ you stick to them। and ਅਰਨਿੰਗ ਸ਼ੁਰੂ ਹੋ ਗਈਆਂ ਨੇ, ਲਾਸਟ ਵੀਕ ਅਰਨਿੰਗਸ ਆ ਗਈਆਂ ਨੇ, ਅਤੇ ਹੁਣ ਅਰਨਿੰਗ ਸੀਜ਼ਨਸ 'ਚ ਇਫ
ਜੇ ਵਧੀਆ ਕੰਪਨੀਆਂ ਰਿਪੋਰਟ ਕਰਨਗੀਆਂ ਆਪਣੀ ਅਰਨਿੰਗਸ ਦੇ ਮਾਈਟ ਗੋ ਅਪ, ਠੀਕ ਹੈ ਜੀ। ਈਵਨ ਇਨ ਦਾ ਬੀਅਰ ਮਾਰਕੀਟ ਵਧੀਆ ਨਿਊਜ਼ 'ਤੇ ਸਟਾਕਸ ਕਈ ਮੂਵ ਕਰਦੇ ਨੇ, ਐਂਡ ਦੇ stay in their own momentum for short term. Short term you can make money and you can profit from it, ठीक है जी। that's it. I'll make another video on somewhere next mid next week. I'll try to make videos, but I have too much work to do ਤੇ regularly नहीं बन रही video, but I'll make sure कि मैं consistently video पावां what I'm doing। maybe on वाले time च I'll share ਕਿਹੜੀਆਂ ਪੋਜੀਸ਼ਨਾਂ ਮੈਂ ਹੋਲਡ ਕੀਤੀਆਂ ਜਾਂ ਜਦੋਂ ਬਾਏ ਕਰ ਰਹੇ ਹਾਂ ਕਿਹੜੇ ਸਟਾਕ ਮੈਨੂੰ ਵਧੀਆ ਲੱਗ ਰਹੇ ਆ। ਬਟ ਬਿਕੋਜ਼ ਆਫ ਰੈਗੂਲੇਸ਼ਨਸ ਆਈ ਕਾਂਟ ਪੋਸਟ ਟੂ ਮਚ ਆਫ ਦਿਸ ਸਟਫ ਕਿ ਮੈਂ ਕੀ ਬਾਏ ਕਰ ਰਿਹਾ। ਆਸਟ੍ਰੇਲੀਆ ਇਜ਼ ਹਾਈਲੀ ਰੈਗੂਲੇਟਡ, ਇਸ ਕਰਕੇ ਮੈਂ ਪੋਜੀਸ਼ਨ ਦੱਸਦਾ ਨਹੀਂ ਕਿ ਮੈਂ ਕੀ ਬਾਏ ਕਰਨ ਲੱਗਿਆ, ਬਟ ਮਾਰਕੀਟ ਸੈਂਟੀਮੈਂਟ ਆਈ ਕੈਨ ਸ਼ੇਅਰ ਕਿ ਮੈਨੂੰ ਕੀ ਲੱਗ ਰਿਹਾ, what I think about the market। ਤੇ at least you can learn something from it, ਤੁਹਾਨੂੰ ਕੋਈ maybe ਕੁਛ ਚੀਜ਼ ਪਤਾ ਲੱਗੇ। if you are new, stick to my channel, it will help definitely। I had a lot of bad experience since when I started, all because of this mainstream news, ठीक है जी। ਉਹਨੂੰ मैं follow करदा या lost money, but I'll make another video on that। so far this is it। you guys have a good weekend। ਆਪਾਂ ਮਿਲਦੇ ਹਾਂ ਜੀ। thank you।